ਹੈਲੋ ਗਾਇਜ਼, ਮੇਰਾ ਨਾਮ ਦਵਿੰਦਰ ਕੌਰ ਦੀ ਤਰਫੋਂ ਸਭ ਨੂੰ ਸਤਿ ਸ਼੍ਰੀ ਅਕਾਲ। ਹੋਰ ਸਭ ਠੀਕ ਠਾਕ ਹੋ ਤੁਸੀਂ? ਅੱਜ ਮੈਂ ਕੁਛ ਖਾਸ ਲੈ ਕੇ ਆਈ ਹਾਂ ਤੁਹਾਡੇ ਵਾਸਤੇ। ਇਹ ਸਾਡੇ ਗੁਰੂ ਬਾਬਾ ਰਾਮਦੇਵ ਜੀ, ਇਹਨਾਂ ਨੇ ਇੱਕ ਅੱਜ ਮੈਂ ਤੁਹਾਡੇ ਸਭ ਵਾਸਤੇ ਬਹੁਤ ਹੀ ਲਾਜਵਾਬ, ਬਹੁਤ ਹੀ ਪਾਵਰਫੁਲ ਲੈ ਕੇ ਆਈ ਹਾਂ ਗੋਵਰਧਨ ਅਰਕ। ਇਹ ਤੁਸੀਂ ਇਹੋ ਮੈਂ ਸਟਾਰਟ ਕੀਤਾ ਔਰ ਤੁਸੀਂ ਇਹਨੂੰ ਲਿਖ ਕੇ ਲਓ ਔਰ ਸ਼ੁਰੂ ਹੋ ਜਾਓ ਔਰ ਇਸ ਦੇ ਬੈਨੀਫਿਟ ਦੇਖੋ। ਇਹ ਸਾਡੀ ਬੋਡੀ ਵਿੱਚ ਜਿਤਨੇ ਵੀ ਟੌਕਸਿਨਸ ਵਗੈਰਾ ਹੈ, ਜਿਤਨੀ ਵੀ ਬਿਮਾਰੀਆਂ ਹੈ, ਜੋ ਵੀ ਪ੍ਰੋਬਲਮਸ ਹੈਗੀਆਂ, ਉਹ ਸਭ ਦਾ ਇਲਾਜ ਹੈਗਾ। ਅਤੇ ਮੈਂ ਇਹਨੂੰ ਸ਼ੁਰੂ ਕਰ ਚੁੱਕੀ ਹਾਂ ਅਤੇ ਤੁਸੀਂ ਵੀ ਸ਼ੁਰੂ ਕਰੋ। ਇਹ ਬੋਟਲ, ਇਹ 1 ਚਮਚ ਅਸੀਂ ਲੈਣਾ। ਇਹ 'ਚ ਪਾਣੀ ਪਾਣਾ ਥੋੜ੍ਹਾ ਜਿਹਾ ਔਰ ਇਹਨੂੰ ਡਰਿੰਕ ਕਰ ਲੈਣਾ। थोड़ा तीखा है, ऊपर पानी ले सकते हो। ਤੁਹਾਡਾ ਪੇਟ ਸਾਫ਼ ਨਹੀਂ ਹੁੰਦਾ, ਤੁਹਾਨੂੰ ਕਬਜ਼ ਹੈ, ਤੁਹਾਡੇ ਅੰਦਰ ਕਿਤਨੇ ਟੌਕਸਿਨਸ ਜਮ੍ਹਾਂ ਹੈ, ਤੁਹਾਡੀ ਜੋੜਾਂ 'ਚ ਪ੍ਰੋਬਲਮ ਹੈ, ਤੁਹਾਨੂੰ ਦਰਦਾਂ ਹੈ, ਤੁਹਾਨੂੰ ਮੈਂ ਬਹੁਤ ਸਾਰੀ ਪ੍ਰੋਬਲਮਸ ਦਾ ਇਲਾਜ ਹੈ ਇੱਕ, ਔਰ ਮੈਂ ਕਰ ਚੁੱਕੀ ਹਾਂ ਸ਼ੁਰੂ, ਔਰ ਤੁਸੀਂ ਸਭ ਕਰੋ ਸ਼ੁਰੂ।